ਪਿੰਡ ਦੇ ਵਿਦੇਸ਼ਾਂ ਵਿੱਚ ਰਹਿ ਰਹੇ NRI ਵੀਰ ਸੰਤ ਮਹਾਂਪੁਰਸ਼ ਤੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਕੂਲਾਂ ਦੀਆਂ ਪੁਰਾਣੀਆਂ ਇਮਾਰਤਾਂ ਨੂੰ ਨਵੇਂ ਸਿਰਿਆਂ ਤੋਂ ਤਿਆਰ ਕਰਨ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਹੀ ਸਰਕਾਰੀ ਪ੍ਰਾਇਮਰੀ ਸਕੂਲ ਬੁੱਗੀਪੁਰਾ ਵਿੱਚ ਪਿੰਡ ਦੀ ਪੰਚਾਇਤ ਤੇ ਸਮਾਜ ਸੇਵੀ ਲੋਕਾਂ ਬਦੌਲਤ ਪ੍ਰੀ ਨਰਸਰੀ ਕਲਾਸ ਦੇ ਬੱਚਿਆਂ ਲਈ LCD ਤੇ ਖੇਡਣ ਵਾਲੇ ਸਮਾਨ ਸਮੇਤ ਨਵੀਆਂ ਕੁਰਸੀਆਂ ਤੇ ਟੇਬਲਾਂ ਨਾਲ ਤਿਆਰ ਇੱਕ ਕਮਰਾ ਤਿਆਰ ਕੀਤਾ ਗਿਆ ਹੈ। ਇਸ ਕਮਰੇ ਦਾ ਉਦਘਾਟਨ ਕਰਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਜਸਪਾਲ ਸਿੰਘ ਔਲਖ, ਡੇਰਾ ਸਤਿਆਣਾ ਦੇ ਮੁੱਖ ਸੇਵਾਦਾਰ ਬਾਬਾ ਸਤਵੰਤ ਸਿੰਘ ਜੀ ਅਤੇ ਉੱਘੇ ਸਮਾਜ ਸੇਵੀ NRI ਚਰਨਜੀਤ ਸਿੰਘ ਫੈਨਲੈਂਡ ਵਾਲਿਆਂ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ। ਇਸ ਕਮਰੇ ਦਾ ਰੀਬਨ ਕੱਟ ਕੇ ਸਾਂਝੇ ਤੌਰ 'ਤੇ ਉਦਘਾਟਨ ਕੀਤਾ ਗਿਆ। ਗੁਰਬਾਣੀ ਦੀ ਵਿਚਾਰ ਹੋਈ ਹੈ ਅਤੇ ਸਕੂਲ ਵਾਸਤੇ ਸਾਡੇ ਸਕੂਲ ਦੇ ਵਿੱਚ ਸਾਡੇ NRI ਵੀਰ ਭਾਈ ਚਰਨਜੀਤ ਸਿੰਘ ਫਿਨਲੈਂਡ, ਦੇਸ਼ਪਾਲ ਫਿਨਲੈਂਡ, ਹੋਰ ਜਿੰਨੇ ਵੀ ਸਾਡੇ ਨਗਰ ਦੇ NRI ਵੀਰ ਹੈ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਕੂਲ ਨੂੰ ਅੱਗੇ ਲਿਜਾਣ ਵਾਸਤੇ। ਸਾਡਾ ਪਿੰਡ ਬੁੱਗੀਪੁਰੇ ਦੇ ਸੰਤ ਮਹਾਂਪੁਰਸ਼ ਸੰਤ ਸਿੰਘ ਜੀ ਮਹਾਰਾਜ, ਡੇਰਾ ਸਤਿਆਣਾ, ਸਰਪੰਚ ਨਿਰਮਲ ਸਿੰਘ ਸਮੂਹ, ਗ੍ਰਾਮ ਪੰਚਾਇਤ ਨਗਰ ਵਾਸੀਆਂ ਦੇ ਸਹਿਯੋਗ ਨਾਲ ਸਾਡੇ ਸਕੂਲ ਦੀ ਜਿਹੜੀ ਬਿਲਡਿੰਗ ਸੀ ਬਹੁਤ ਖਸਤਾ ਸੀ, ਉਹਨੂੰ ਉੱਪਰ ਚੁੱਕਣ ਵਾਸਤੇ, ਬਿਲਡਿੰਗਾਂ ਛੱਤਾਂ ਨੂੰ ਉੱਪਰ ਚੁੱਕਣ ਵਾਸਤੇ, ਰੰਗ ਰੋਗ ਕਰਨ ਵਾਸਤੇ ਪੈਸੇ ਦੀ ਬੜੀ ਜ਼ਰੂਰਤ ਸੀ, ਜੋ ਬਹੁਤ ਸਾਰਾ ਪੈਸਾ ਸਰਕਾਰਾਂ ਵੱਲੋਂ ਵੀ ਆਇਆ, ਪੰਚਾਇਤ ਨੇ ਵੀ ਲਾਇਆ ਅਤੇ ਸਾਡੇ ਜਿਹੜੇ NRI ਵੀਰ ਆ ਵਿਸ਼ੇਸ਼ ਤੌਰ 'ਤੇ ਜਿਵੇਂ ਚਰਨਜੀਤ ਸਿੰਘ ਫਿਨਲੈਂਡ, ਦੇਸ਼ਪਾਲ ਜੀ ਫਿਨਲੈਂਡ, NRI ਵੀਰ ਜਿੱਥੇ ਜਿੱਥੇ ਸਾਡੇ ਪਿੰਡ ਦੇ ਬੈਠੇ ਉਹਨਾਂ ਨੂੰ ਬਹੁਤ ਵੱਡੀ ਮਹਿਕ ਸਧਾ ਰਹੀ ਆ। ਅੱਜ 1,00,000 ਰੁਪਈਆ ਭਾਈ ਚਰਨਜੀਤ ਸਿੰਘ ਫਿਨਲੈਂਡ ਨੇ ਦਿੱਤਾ ਹੈ ਸਕੂਲ ਦੀ ਬਿਲਡਿੰਗ ਵਾਸਤੇ, 2,00,000 ਰੁਪਈਆ ਸੰਤ ਸਤਵੰਤ ਸਿੰਘ ਜੀ ਮਹਾਰਾਜ ਨੇ ਦਿੱਤਾ ਹੈ ਸਰਕਾਰੀ NRI ਮਿਡਲ ਸਕੂਲ ਦੀ ਬਿਲਡਿੰਗ ਨੂੰ ਉੱਪਰ ਚੁੱਕਣ ਵਾਸਤੇ। ਅਸੀਂ ਸਮੁੱਚੇ ਨਗਰ ਵੱਲੋਂ ਅਤੇ ਸੰਤਾਂ ਦਾ, ਗ੍ਰਾਮ ਪੰਚਾਇਤ ਸਰਪੰਚ ਨਿਰਮਲ ਸਿੰਘ ਜੀ, ਚਰਨਜੀਤ ਫਿਨਲੈਂਡ ਦੇ ਸਮੂਹ ਦੇ ਧੰਨਵਾਦ ਕਰਦੇ ਹਾਂ। ਉੱਥੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ NRI ਵੀਰਾਂ ਨੂੰ ਕਿ ਜਿਹੜੇ ਇੱਥੇ ਆ ਕੇ ਫੂਕ ਖਰਚੇ ਕਰਦੇ ਆ ਉਹ ਨਾ ਕਰਨ, ਵਿੱਦਿਆ ਦੇ ਮੰਦਰ ਨੂੰ ਉੱਪਰ ਚੁੱਕਣ, ਸਕੂਲ ਦੇ ਵਿੱਚ ਪ੍ਰਬੰਧ ਕੀਤੇ ਜਾਣ ਚੰਗੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਵਾਸਤੇ। ਇਹ ਮੈਂ ਸਮੂਹ NRI ਵੀਰਾਂ ਨੂੰ ਅਪੀਲ ਕਰਦਾ ਹਾਂ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅੱਜ ਦਾ ਸਮਾਗਮ ਜਿਹੜਾ ਵੀ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਬੁੱਗੀਪੁਰਾ ਵਿਖੇ ਬੱਚਿਆਂ ਦੀ ਗਿਣਤੀ ਵਧਾਉਣ ਲਈ ਜਿਹੜਾ ਸੰਤ ਸਤਵੰਤ ਸਿੰਘ ਸਤਿਆਣਾ ਡੇਰੇ ਵਾਲੇ ਆ ਉਹਨਾਂ ਨੇ 1,00,000 ਰੁਪਏ ਸਹਿਯੋਗ ਨਾਲ ਇੱਕ ਪ੍ਰੀ ਪ੍ਰਾਇਮਰੀ ਕਲਾਸ ਲਈ ਕਮਰਾ ਬਣਾਉਣ ਲਈ ਦਿੱਤੇ ਸੀ। ਉਹ ਕਮਰੇ ਦਾ ਉਦਘਾਟਨ ਕਰਾਇਆ ਗਿਆ ਅਤੇ ਦਾਖਲਾ ਵਧਾਉਣ ਲਈ ਸਮੂਹ ਪਿੰਡ ਨਿਵਾਸੀਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਸੱਦ ਕੇ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਬੱਚਿਆਂ ਦਾ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓ, ਕਿਉਂਕਿ ਸਰਕਾਰੀ ਸਕੂਲਾਂ ਵਿੱਚ ਬਹੁਤ ਸਾਰੀਆਂ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ। ਉਹ ਸਹੂਲਤਾਂ ਲੈ ਕੇ ਵੀ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਦਾਖਲਾ। ਹਾਂਜੀ, ਇਹ ਨਾ ਸਾਡਾ ਜਿਹੜਾ ਪ੍ਰੀ ਪ੍ਰਾਇਮਰੀ ਕਲਾਸਾਂ ਚੱਲੀਆਂ ਹੈਗੀਆਂ ਮੇਨ ਉਹਦੇ ਕਰਕੇ ਚੱਲੀਆਂ ਹੈਗੀਆਂ, 14 ਨਵੰਬਰ ਤੋਂ ਚੱਲੀਆਂ ਸੀ ਮਹਿਕਮੇ ਦੀਆਂ ਹਦਾਇਤਾਂ ਦੇ ਅਨੁਸਾਰ। ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ, ਪਬਲਿਕ ਸਕੂਲਾਂ ਦੇ ਵਿੱਚ ਨਰਸਰੀ ਕਲਾਸ ਹੁੰਦੀ ਹੈ, LKG ਹੁੰਦੀ ਹੈ, GKG ਹੁੰਦੀ ਆ, ਉਸ ਲੈਵਲ 'ਤੇ ਆ ਕੇ ਸਰਕਾਰ ਨੇ ਇਹ ਸੋਚਿਆ ਸੀਗਾ ਕਿ ਜਿਹੜੇ ਸਾਡੇ 3 ਸਾਲ ਦੇ ਬੱਚੇ, 4 ਸਾਲ ਦੇ, 5 ਸਾਲ ਦੇ ਪਬਲਿਕ ਸਕੂਲਾਂ ਦੇ ਵਿੱਚ ਚਲੇ ਜਾਂਦੇ ਆ, ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਲਿਆਉਣ ਵਾਸਤੇ ਇੱਥੇ ਪ੍ਰੀ ਪ੍ਰਾਇਮਰੀ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਹੈਗੀਆਂ, ਜਿਹਦਾ ਸਾਨੂੰ ਬਹੁਤ ਵੱਡਾ ਫਾਇਦਾ ਇਹ ਹੋਣਾ ਹੈਗਾ ਕਿ ਜਿਹੜੇ ਸਾਡੇ ਬੱਚੇ ਪਹਿਲਾਂ ਉੱਧਰ ਚਲੇ ਜਾਂਦੇ ਸੀ ਉਹ 3 ਸਾਲ ਤੋਂ ਹੀ ਸਾਡੇ ਕੋਲ ਐਡਮਿਟ ਹੋ ਜਾਣਗੇ ਅਤੇ ਉਹ ਮਤਲਬ ਸਾਡੀ ਗਿਣਤੀ ਵਧੂਗੀ। ਇਸ ਨਾਲ ਇੱਕ ਤਾਂ ਕੁਆਲਿਟੀ ਆਊਗੀ ਕਿਉਂਕਿ 3 ਸਾਲ ਦੇ ਬੱਚੇ ਨਹੀਂ ਸਿੱਖਣਾ, 1-6 ਸਾਲ ਦੇ ਨਹੀਂ ਸਿੱਖਣਾ, ਇਹ ਬਹੁਤ ਵੱਡਾ ਫਾਇਦਾ ਹੋਇਆ ਹੈਗਾ। ਅਤੇ ਬਾਕੀ ਇਹਦਾ ਪੰਚਾਇਤ ਨੇ ਬਹੁਤ ਮਤਲਬ ਸਹੂਲਤ ਹੈ, ਪੰਚਾਇਤ ਨੇ ਸਾਨੂੰ ਬਹੁਤ ਸਹਾਇਤਾ ਦਿੱਤੀ ਆ, ਸੰਤ ਬਾਬਾ ਜੀ ਜਿਹੜੇ ਸਰਪੰਚ ਸਿੰਘ ਜੀ ਉਹਨਾਂ ਨੇ ਬਹੁਤ ਸਹਾਇਤਾ ਦਿੱਤੀ ਆ, NRI ਹੈਗੇ ਆ, ਚਰਨਜੀਤ ਸਿੰਘ ਜੀ ਜਾਂ ਹੋਰ ਹੈਗੇ ਆ, ਉਹਨਾਂ ਨੇ ਬੜੀ ਸਹਾਇਤਾ ਦਿੱਤੀ ਹੈਗੀ ਆ। ਸਾਡਾ ਸਕੂਲ ਬਹੁਤ ਅੱਗੇ ਜਾ ਰਿਹਾ ਹੈਗਾ, ਇਹ ਜ਼ਿਲ੍ਹੇ ਦੇ ਵਿੱਚੋਂ 1 ਨੰਬਰ ਬਣ ਰਿਹਾ ਹੈਗਾ ਅੱਜ ਸਾਡਾ ਸਕੂਲ।